सत श्री अकाल दोस्तों, मैं जीत हजीत हाजिर हाँ। लड़ीवार नावल बस अजे इन्ना ही दा कांड नंबर 4 लैके पेश है। कांड नंबर 4 कूरे। ये सन्नाटा कादा भाई, की कोई मर गया इत्थे? सारिया दे चुप उदास मुरझाए चेहरे देख गेची खुरकदा सुखा फिल्मी जिहा डायलाग बोल के हसन लग गया। मजाकिया सुभा दा उच्चे दंदा वाला सुखा हर वेले हसदा ही लगदा। उहदी गल सुन के कोई होर ना हसया, शायद भुख दिया मारियां च हसण दी हिम्मत नहीं सी। दूजा डॉक्टर ने बोलण ते हसण दे पाबंदी ला रखी सी ते तां कि किधरे किसे नूं पता ना लग जावे इस मकान च बंदे ने। भुख नाल सब दा बुरा हाल सी, लगदा सी जे इस तरह चली गया तां अपना कोई साथी मार के खा जाणगे। असीं लखां रुपए खर्च के मुसीबत मुल लै लई, मैं यही सिट्टा कढ़िया। ओए कुछ करो, नहीं आपां इत्थे नहीं मर जाणा, मनजीत यह कह के आला दुआला देखण लगा। उन्हूं लगा वह मड़ियां च बैठा होवे। वह दोवें हत्थां नाल सिर फड़ के बैठ गया। उहदी शकल डरावनी लग रही सी, अखां लाल सुरख सन जिवें हुणे बाहर आ जाणगियां। शेव ना कीती होण करके दाढ़ी दे मोटे मोटे वाल कंडियां वांग खड़े सी। भुख नाल उहदा बुरा हाल सी। उहदी हाल देख के लगदा सी उह सचमुच मर जावेगा। तेरे बगैर जिंदगी दा की करांगा मैं, पीड़ तेरे जान दी किदां जरांगा मैं। गिची कुरक दा सुखा मनजीत वल हथ करके गाउण लग्या। मनजीत ने उस वल खा जाण वालियां नज़रां नाल देखिया। लगदा सी उह सुखे दी गिची विच इन्नी जोर दी मारेगा, उहदी गिची खुरक के मजाक करन दी आदत जांदी रहेगी। मनजीत ने गाल मसी मूँह च रोकी। उहदा गुस्सा दुध दे वाल वर्गा सी, जिन्नी छेती चढ़दा उन्नी ही छेती उतर जांदा। बाबे एजेंट ने सानू दिल्ली एयरपोर्ट तों जहाज़ चढ़ाया सी, असी जर्मन जाना सी, पर वह जहाज़ यूक्रेन दे शहर कीव उतरिया सी। यूक्रेन दे शहर तों कीव तों तुरन लगे तो पता लगा असी चोरी छिपे जर्मन बढ़ना है। दूजे देश चोरी जाण नूं डोंकी कहिंदे हन, जिहड़ा बंदे सानू लै के जाएगा उसनूं डॉकर कहिंदे हन। मेरे मन च डोंकी ते डोंकर शब्दां ने खतरनाक होण दी घंटी वजी सी। सुखा गिची कुरकदा बोलिया, डोंकी शब्द की व्याख्या करन लगा। डोंकी जानी गधा, ओ भरावो मनो चाहे ना मनो गधा सब तो मेहनती जानवर आ। जे दुनिया च मेहनती बंदे की कदर होंदी तां गधा सब तो इज्जतदार हुंदा। आपां मेहनती बंदे हाँ, दसां नौहां की किरत करन चले हाँ, अपनी इज्जत देख लो। जिहड़े देश असीं जाणा बढ़ना उत्थे चोरी आ। जे अपने लीडरां वांग देश लुट्टिया हुंदा, पैसा जमा कराउण जाणा हुंदा, होर माड़ा काम करन जाना हुंदा तां सीधे जहाज़ राहीं जाना सी। उह हसदा सिर मारी गया। कीब तों तुरन लगे डोंकरां ने सानू दस दिता सी कि तुसीं कोई समान नहीं लिजा सकते। बाहरले मुल्क जाण लई नवें खरीद के लियांदे कपड़े बैग ते होर चावां नाल खरीदिया समान उत्थे ही छड्ड के जाउणा पिया। पता लगा सी जिहड़ा अगे रस्ता सी उत्थे समान नाल लैके जाना अपनी जान नूं रस्से वटण वाली गल सी। जिहड़ा बंदा अपनी जान बचा के चलिया जाऊ उह खुशकिस्मत होऊ। असीं तिन तिन पैंटां शर्टां पा लईआं, उत्तों दी नीमियां लियांदियां जैकटां पा लईआं। दसंबर दा अंत सी, इन्ने कपड़े पा लैण ते भी ठंड नाल दंद वज रहे सन। मेरे मन च अजीब जिही किस्म दी दहशत सी, जिवें साडे नाल अणहोणी वापरन वाली होवे। जदों सानू भेडां ढोण वाली वैन विच लद्दिया सी, असीं नक बुल मारदे उस विच चढ़े सां। सुखा कहण लगा, ओए बाहरले मुल्क जाण दी भेड़ चाल, चढ़ जो भेडां वाली वैन च। भेडां ढोण वाली वैन च भीड़ सी, सफ़र बहुत लम्मा ते थका देण वाला सी। तरपाल नाल ढकी हुई वैन विच पता नहीं वह किहड़े रस्तियां राहीं लै के गए। मेरा दम घुट घुट जांदा। वैन च इक थां छोटी जिही मोरी सी, मैं उस कोल खड़ा सह लै लैंदा। मैनूं पक्का तां नहीं पता, पर बाद च नक्शा देखिया सी सानू कीव तों बेलारूस ते उत्थों ही लिथूनिया दे इस थां लियांदा होवेगा। जदों सानू सह सत ही होया तो लिथूनिया दे इस सुन थां ते लाहिया गया। बहुतियां दी हालत बेहोश होण वर्गी सी। उत्थे असीं भुखण भाणे बैठे सां। इक पुराना जिहा मकान सी, मकान कादा मुर्गी खाना जिहा सी। उस विच बहुत सारे भारती पाकिस्तानी अफगानी पहला ही बंद सी।
ਉੱਥੇ ਮੁਰਗੀਖਾਨੇ 'ਚ ਸਾਨੂੰ ਤਾੜ ਦਿੱਤਾ ਗਿਆ। ਉੱਥੇ ਬੰਦਿਆਂ ਨੂੰ ਦੇਖ ਕੇ ਸੁੱਖਾ ਚੁਟਕਲਾ ਸੁਣਾਉਣ ਲੱਗਾ। ਜਦੋਂ ਅਮਰੀਕਾ ਦੇ ਵਿਗਿਆਨੀ ਸਾਰਾ ਜ਼ੋਰ ਲਾ ਕੇ ਕਰੋੜਾਂ ਅਰਬਾਂ ਰੁਪਈਆ ਖਰਚ ਕੇ ਚੰਦ 'ਤੇ ਗਏ, ਉੱਥੇ ਚਾਰ ਪੰਜ ਪੰਜਾਬੀ ਬੰਦੇ ਸਿਰਾਂ 'ਤੇ ਪੰਨੇ ਪਰਨੇ ਬੰਨੀ ਟੌਰ ਨਾਲ ਫਿਰਨ, ਅਮਰੀਕੀ ਪੁੱਛਦੇ ਨੇ ਤੁਸੀਂ ਚੰਦ 'ਤੇ ਕਿਵੇਂ ਆਏ ਬਈ? ਉਹ ਅੱਗਿਓਂ ਕਹਿੰਦਾ ਜੀ ਪਤਾ ਨਹੀਂ ਏਜੰਟ ਛੱਡ ਗਿਆ ਯਾਰ, ਸੋਚਿਆ ਵੀ ਨਹੀਂ ਸੀ ਕਿ ਇਸ ਥਾਂ ਵੀ ਪਹੁੰਚਾਂਗੇ। ਲਥੋਨੀਆ ਦੀ ਇਹ ਸੁੰਨ ਮਸਾਨ ਥਾਂ ਜਿੱਥੇ ਭੁੱਖ ਨਾਲ ਮਰ ਰਹੇ ਸਾਂ, ਆਲੇ ਦੁਆਲੇ ਕੁਝ ਵੀ ਨਹੀਂ ਸੀ, ਨਾ ਜਾਨਵਰ ਨਾ ਪੰਛੀ ਨਾ ਆਦਮੀ, ਨਾ ਆਦਮੀ ਦੀ ਜਾਤ। ਜਦੋਂ ਬਰਫ਼ ਖੁਰ ਜਾਂਦੀ ਹੋਵੇਗੀ ਉਦੋਂ ਇਹ ਮਕਾਨ ਕਿਸ ਕੰਮ ਆਉਂਦਾ ਹੋਵੇਗਾ? ਸੁੱਖੇ ਦੀ ਗੱਲ ਸੱਚੀ ਲੱਗਦਾ ਸੀ ਏਜੰਟ ਨੇ ਜਿਵੇਂ ਚੰਨ 'ਤੇ ਲਿਆ ਕੇ ਉਤਾਰ ਦਿੱਤੇ ਹੋਈਏ, ਚਿਖਾ 'ਤੇ ਪਾਏ ਪਏ ਹਾਂ ਪੁੱਤ ਮੇਰੇ ਦੇ। ਜੀ ਕਰਦਾ ਏਜੰਟ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨੂੰ ਹਿੰਗ ਲੱਗਣ ਲਾ ਦੇਵਾਂ। ਸਾਲਾ ਕਹਿੰਦਾ ਮੇਰੀ ਗੇਮ ਸਾਫ਼ ਆ। ਮਨਜੀਤ ਦਾ ਮੂੰਹ ਗੁੱਸੇ ਨਾਲ ਭੱਗ ਗਿਆ। ਜੇ ਬਾਬਾ ਏਜੰਟ ਉੱਥੇ ਹੁੰਦਾ ਤਾਂ ਪਤਾ ਨਹੀਂ ਉਹ ਕੀ ਹਾਲ ਕਰਦਾ। ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾ ਕੇ ਸਵੇਰ ਫਿਰ ਖੜੀ। ਇੱਥੇ ਤਾਂ ਤਿੰਨ ਦਿਨਾਂ ਦਾ ਕੁਝ ਨਹੀਂ ਖਾਧਾ, ਵਰਿਆਮ ਬੋਲਿਆ ਸੀ। ਉਹ ਸਾਡੇ ਵਿੱਚੋਂ ਸਭ ਤੋਂ ਸਿਆਣੀ ਉਮਰ ਦਾ ਸੀ। ਉਹਨੇ ਦਾੜ੍ਹੀ ਦੇ ਕੇਸ ਰੱਖੇ ਹੋਏ ਸਨ, ਉਹਦੇ ਸਿਰ 'ਤੇ ਬੰਨ੍ਹੀ ਹੋਈ ਲਾਲ ਪੱਗ ਮੈਲੀ ਹੋ ਚੁੱਕੀ ਸੀ। ਬਾਤ ਪਾਵਾਂ ਟੁੱਕ ਵਾਂਗ ਸਭਨਾਂ ਦੀ ਗੱਲ ਰੋਟੀ ਤੋਂ ਸ਼ੁਰੂ ਹੋ ਕੇ ਰੋਟੀ 'ਤੇ ਹੀ ਖਤਮ ਹੋ ਜਾਂਦੀ। ਹੌਂਸਲਾ ਰੱਖੋ, ਹੋਜੂ ਜੋ ਕੁਛ ਹੋਜੂ ਕੁਛ ਨਾ ਕੁਛ, ਰੱਬ ਬੜਾ ਬੇਅੰਤਾ। ਮੇਰਾ ਨਾਨਾ ਇੱਕ ਗੱਲ ਸੁਣਾਉਂਦਾ ਹੁੰਦਾ ਸੀ, ਅਖੇ ਬਰਿਆਮ ਜਿਹੜਾ ਹੌਂਸਲਾ ਰੱਖਣ ਨੂੰ ਕਹਿ ਰਿਹਾ ਸੀ ਜਿਵੇਂ ਆਪਣੇ ਆਪ ਨੂੰ ਕਹਿ ਰਿਹਾ ਹੋਵੇ, ਸਭ ਤੋਂ ਵੱਧ ਹੌਂਸਲਾ ਉਹੀ ਛੱਡੀ ਫਿਰਦਾ ਸੀ। ਸਭਨਾਂ ਦੇ ਮੁਰਝਾਏ ਚਿਹਰੇ ਦੱਸ ਰਹੇ ਸਨ ਉਹ ਭੁੱਖ ਸਾਹਮਣੇ ਹਾਰ ਗਏ ਨੇ, ਕਈਆਂ ਦੀਆਂ ਅੱਖਾਂ 'ਚ ਜਿਵੇਂ ਮੌਤ ਦਿਸ ਰਹੀ ਸੀ। ਸਾਰੇ ਹੀ ਇਹਨਾਂ ਦਿਨਾਂ 'ਚ ਜ਼ਿਆਦਾ ਧਾਰਮਿਕ ਹੋ ਗਏ ਸੀ। ਰੱਬ ਬੇਅੰਤ ਆ ਭੈਣ ਦਾ ਵੀਰ, ਜੇ ਉਹ ਬੇਅੰਤ ਹੁੰਦਾ ਐਕਣ ਰੋਲਦੇ ਫਿਰਦੇ? ਮਨਜੀਤ ਅੱਕਿਆ ਪਿਆ ਸੀ। ਚਲੋ ਤੁਸੀਂ ਗੱਲ ਸੁਣਾਓ ਨਾਨੇ ਵਾਲੀ, ਮੈਂ ਬਰਿਆਮ ਨੂੰ ਕਿਹਾ। ਸਿਆਣਾ ਹੋਣ ਕਰਕੇ ਉਹਦੀ ਇੱਜ਼ਤ ਕਰਦਾ ਸਾਂ, ਉਹਦੇ ਹੱਥਾਂ 'ਤੇ ਅੱਟਣ 'ਤੇ ਸਰੀਰ ਦੇ ਡੀਲ ਡੋਲ ਦੱਸਦੀ ਸੀ, ਉਹ ਮਿਹਨਤੀ ਬੰਦਾ ਹੈ। ਧਿਆਨ ਰੋਟੀ 'ਤੇ ਕਿਸੇ ਹੋਰ ਪਾਸੇ ਲਾਉਣ ਲਈ ਗੱਲਾਂ ਵੀ ਜ਼ਰੂਰੀ ਸਨ। ਬਰਿਆਮ ਨੇ ਕਹਾਣੀ ਤੋਰ ਲਈ। ਕਹਿੰਦੇ ਨੇ ਕੇਰਾ ਮੀਂਹ ਨਾ ਪਿਆ, ਸੋਕਾ ਪੈ ਗਿਆ, ਪਿੰਡ ਦੇ ਟੋਭੇ ਦਾ ਪਾਣੀ ਸੁੱਕ ਗਿਆ, ਟੋਭੇ 'ਚ ਜਿਹੜੇ ਜੀਵ ਜੰਤੂ ਰਹਿੰਦੇ ਨੇ ਉਹ ਮਰਨ ਲੱਗੇ। ਟੋਭੇ ਦਾ ਪਾਣੀ 'ਚ ਇੱਕ ਛੋਟੇ ਛੋਟੇ ਜੀਵ ਰਹਿੰਦੇ ਨੇ, ਉਹਨਾਂ ਨੂੰ ਕੂਰੇ ਕਹਿੰਦੇ ਨੇ। ਜਦੋਂ ਟੋਭੇ ਦਾ ਸਾਰਾ ਹੀ ਪਾਣੀ ਸੁੱਕ ਗਿਆ, ਕੂਰੀ ਉਦਾਸ ਹੋ ਕੇ ਕਹਿੰਦੀ ਕੂਰਿਆ ਹੁਣ ਕੀ ਕਰਾਂਗੇ? ਕੂਰਾ ਕਹਿੰਦਾ ਕੂਰੀਏ ਰੱਬ ਬੜਾ ਬੇਅੰਤ ਆ, ਜਦੋਂ ਟੋਭਿਆਂ ਦਾ ਪਾਣੀ ਸੁੱਕ ਜਾਂਦਾ ਤਾਂ ਉਹਦੀ ਗਿੱਲੀ ਮਿੱਟੀ ਪਿੰਡ ਦੇ ਲੋਕ ਘਰਾਂ 'ਚ ਲਿਪਣ ਲਈ ਲੈ ਜਾਂਦੇ ਨੇ। ਇੱਕ ਬੰਦਾ ਟੋਭੇ 'ਚੋਂ ਗਾਰੇ ਦਾ ਤਸਲਾ ਭਰ ਕੇ ਲੈ ਗਿਆ, ਕੂਰਾ ਕੂਰੀ ਉਹਦੇ ਵਿੱਚ। ਕੂਰੀ ਕਹਿੰਦੀ ਕੂਰਿਆ ਹੁਣ ਨਹੀਂ ਬਚਦੇ, ਕੂਰਾ ਕਹਿੰਦਾ ਕੂਰੀਏ ਰੱਬ ਬੜਾ ਬੇਅੰਤ ਆ। ਉਸ ਬੰਦੇ ਦੀ ਘਰਵਾਲੀ ਨੇ ਟੋਭੇ 'ਚੋਂ ਲਿਆਂਦੇ ਗਾਰੇ ਨਾਲ ਵਿਹੜਾ ਲਿਪ ਦਿੱਤਾ, ਨਾਲੇ ਚੁੱਲ੍ਹਾ ਲਿਪ ਦਿੱਤਾ। ਕੂਰਾ ਕੂਰੀ ਚੁੱਲ੍ਹੇ ਨਾਲ ਲਿਪੇ ਗਏ। ਕੂਰੀ ਕਹਿੰਦੀ ਹੁਣ ਮਿੱਟੀ ਨੇ ਸੁੱਕ ਜਾਣਾ, ਇਹਨਾਂ ਨੇ ਚੁੱਲ੍ਹੇ ਅੱਗ ਬਾਲ ਲੈਣੀ ਆ, ਕੂਰਿਆ ਹੁਣ ਤਾਂ ਰੱਬ ਵੀ ਨਹੀਂ ਬਚਾ ਸਕਦਾ। ਕੂਰਾ ਕਹਿੰਦਾ ਕੂਰੀਏ ਰੱਬ ਬੜਾ ਬੇਅੰਤ ਆ। ਚੁੱਲ੍ਹੇ ਦੀ ਮਿੱਟੀ ਸੁੱਕ ਗਈ, ਘਰ ਦੀ ਮਾਲਕਣ ਨੇ ਚੁੱਲ੍ਹੇ 'ਚ ਅੱਗ ਬਾਲਣ ਲਈ ਬਾਲਣ ਡਾਹ ਦਿੱਤਾ। ਸਿੱਖਾਂ ਦੀ ਡੱਬੀ ਕੱਢ ਕੇ ਅੱਗ ਬਾਲਣ ਹੀ ਲੱਗੀ ਸੀ, ਕਿਧਰੋਂ ਹੀ ਇੱਕ ਨਿੱਕੀ ਜਿਹੀ ਬਦਲੀ ਉੱਠੀ, ਉਹਨੇ ਪਲ ਵਿੱਚ ਜਲ ਥਲ ਕਰ ਦਿੱਤਾ। ਕੂਰਾ ਕੂਰੀ ਮੀਂਹ ਦੇ ਪਾਣੀ 'ਚ ਰੁੜਦੇ ਨਾਲੀ 'ਚ ਚਲੇ ਗਏ, ਨਾਲੀ ਵਿੱਚੋਂ ਰੁੜ ਕੇ ਟੋਭੇ 'ਚ ਚਲੇ ਗਏ। ਕੂਰੀ ਕਹਿੰਦੀ ਹਾਂ ਕੂਰਿਆ ਰੱਬ ਬੜਾ ਬੇਅੰਤ ਆ। ਬਰਿਆਮ ਦੀ ਕਹਾਣੀ ਸੁਣ ਕੇ ਮਨਜੀਤ ਬੋਲਿਆ ਬਾਬਾ ਤੇਰੀ ਕਹਾਣੀ ਦਾ ਸਿੱਟਾ ਨਿਕਲਦਾ ਹੈ, ਜਾਣੀ ਆਪਾਂ ਇੱਥੇ ਪੁਲਿਸ ਦੇ ਹੱਥ ਲੱਗ ਜਾਣਾ, ਪੁਲਿਸ ਨੇ ਆਪਾਂ ਨੂੰ ਭੇਜ ਦੇਣਾ ਭਾਰਤ, ਜਾਣੀ ਕੂਰਾ ਕੂਰੀ ਵਾਂਗ ਹੜ ਕੇ ਇੰਡੀਆ ਵਾਲੇ ਗੰਦੇ ਟੋਭੇ 'ਚ ਚਲੇ ਜਾਣਾ, ਨਾਲੇ ਹੜ ਜਾਣਗੀਆਂ ਆਪਣੀਆਂ ਏਜੰਟਾਂ ਨੂੰ ਦਿੱਤੀਆਂ ਮੋਟੀਆਂ ਮੋਟੀਆਂ ਰਕਮਾਂ ਅਤੇ ਆਪਣੇ ਟੱਬਰ ਦੇ ਅਰਮਾਨ। ਨਾ ਨਾ ਮਨਜੀਤ ਸਿਆਂ, ਇਹੋ ਜਿਹੀ ਭਾਖਿਆ ਨਾ ਕੱਢ, ਬਰਿਆਮ ਨੇ ਅੱਟਣਾ ਵਾਲੇ ਹੱਥ ਹਿਲਾਉਂਦਿਆਂ ਕਿਹਾ। ਪੁਲਿਸ ਦੇ ਡਰ ਕਾਰਨ ਏਜੰਟ ਜਰਮਨ ਭੇਜਣ ਦੇ ਰਸਤੇ ਤਾਂ ਸਾਡੇ ਵਰਗਿਆਂ ਦੇ ਠਹਿਰਨ ਦਾ ਠਿਕਾਣੇ ਬਦਲਦੇ ਰਹਿੰਦੇ ਨੇ, ਜਿੱਥੇ ਅਸੀਂ ਰਹਿ ਰਹੇ ਸੀ ਇਹ ਨਵਾਂ ਟਿਕਾਣਾ ਸੀ।
ਦੋਹਾਂ ਕਮਰਿਆਂ ਦੇ ਨਾਲ ਬਰਾਂਡਾ ਵਰਗਾ ਇੱਕ ਦਲਾਨ ਸੀ। ਦਲਾਨ ਦੇ ਇੱਕ ਖੂੰਜੇ ਤੰਦੂਰ ਦੀ ਸ਼ਕਲ ਦੀ ਭੱਠੀ ਪਈ ਸੀ, ਜਿਸ ਨੂੰ ਦੇਖ ਕੇ ਭੁੱਖ ਹੋਰ ਚਮਕ ਉੱਠਦੀ। ਦੂਜੇ ਖੂੰਜੇ ਪਿਸ਼ਾਬ ਕਰਨ ਦੀ ਬਾਲਟੀ ਰੱਖੀ ਹੋਈ ਸੀ, ਤਾਂ ਕਿ ਵਾਰ ਵਾਰ ਬਾਹਰ ਨਿਕਲ ਕੇ ਪਿਸ਼ਾਬ ਕਰਨ ਵਾਲੇ ਅੰਦਰ ਹੀ ਇਹ ਕੰਮ ਸਾਰਿਆ ਜਾ ਸਕੇ। ਬਰਾਂਡੇ ਵਿੱਚ ਛੱਤ ਨੂੰ ਪੌੜੀਆਂ ਚੜ੍ਹਦੀਆਂ ਸਨ। ਕੋਠੇ ਦੀ ਛੱਤ ਉੱਪਰ ਫੱਟਿਆਂ ਦੀ ਛੱਤ ਪਾ ਕੇ ਝੌਂਪੜੀ ਵਰਗੀ ਲੈਟਰੀਨ ਬਣਾਈ ਹੋਈ ਸੀ। ਕੋਲ ਹੀ ਫੱਟਿਆਂ ਉੱਤੇ ਕੁਝ ਰੂਸੀ ਭਾਸ਼ਾ ਦੀਆਂ ਕਿਤਾਬਾਂ ਪਈਆਂ ਸਨ, ਜੋ ਠੰਡ ਕਾਰਨ ਸੁੰਗੜ ਗਈਆਂ ਸਨ। ਉਹਨਾਂ ਤੋਂ ਟੋਇਲਟ ਪੇਪਰ ਦਾ ਕੰਮ ਲਿਆ ਜਾਂਦਾ ਸੀ। ਹਾਲਤ ਤਾਂ ਉੱਥੇ ਸਭ ਦੀ ਮਾੜੀ ਸੀ। ਮਨਜੀਤ ਦੀ ਭੁੱਖ ਨਾਲ ਹੋਈ ਹਾਲਤ ਦੇਖ ਮੇਰੇ ਮਨ 'ਚ ਫਿਕਰ ਦੀ ਘੰਟੀ ਵੱਜ ਰਹੀ ਸੀ। ਮੈਂ ਬਾਹਰ ਨਿਕਲ ਕੇ ਆਲੇ ਦੁਆਲੇ ਨਿਗਾਹ ਮਾਰੀ, ਬਰਫ਼ ਹੀ ਬਰਫ਼ ਸੀ। ਅਸੀਂ ਉੱਥੇ ਬਾਹਰ ਨਾ ਨਿਕਲਦੇ। ਇੱਕ ਤਾਂ ਬਾਹਰ ਬਹੁਤ ਠੰਡ ਸੀ, ਦੂਜਾ ਕਿਸੇ ਨੂੰ ਪਤਾ ਨਹੀਂ ਸੀ ਅਸੀਂ ਕਿੱਥੇ ਹਾਂ ਅਤੇ ਕਿੱਥੇ ਜਾਣਾ, ਤੀਜਾ ਸਾਡੀ ਨਿਗਰਾਨੀ ਲਈ ਜੋ ਗਾਰਡ ਰੱਖਿਆ ਹੋਇਆ ਸੀ ਉਹ ਮੇਨ ਗੇਟ ਕੋਲ ਬਣੇ ਛੋਟੇ ਜਿਹੇ ਕਮਰੇ 'ਚ ਰਫਲ ਫੜੀ ਬੈਠਾ ਸੀ। ਮੈਂ ਗਾਰਡ ਦੇ ਕਮਰੇ 'ਚ ਜਾ ਕੇ ਦੇਖਿਆ, ਵੋਦਕਾ ਦੀ ਖਾਲੀ ਬੋਤਲ ਪਈ ਆ। ਖਾਣ ਲਈ ਉੱਥੇ ਕੁਝ ਵੀ ਨਹੀਂ ਸੀ, ਨਾ ਹੀ ਖਾਣਾ ਬਣਾਉਣ ਵਾਲਾ ਕੋਈ ਭਾਂਡਾ। ਸ਼ਾਇਦ ਅਲਮਾਰੀ 'ਚ ਕੁਝ ਹੋਵੇ ਜੋ ਬੰਦ ਸੀ। ਗਾਰਡ ਜੋ ਅੱਖਾਂ ਮੀਚੀ ਬੈਠਾ ਸੀ ਸ਼ਾਇਦ ਸੁੱਤਾ ਸੀ, ਪਰ ਰਫਲ ਨੂੰ ਮਜ਼ਬੂਤ ਹੱਥ ਪਾਇਆ ਹੋਇਆ ਸੀ। ਸ਼ਾਇਦ ਇਹ ਵੀ ਸਾਡੇ ਵਾਂਗ ਭੁੱਖ ਨਾਲ ਨਿਢਾਲ ਹੋਵੇ। ਜਦੋਂ ਮੈਂ ਵਾਪਸ ਮੁੜਿਆ ਉਹਦੇ ਗੁੱਸੇਖੋਰ ਚਿਹਰੇ 'ਚ ਮੁਸਕਰਾਹਟ ਫੈਲ ਗਈ। ਮਚਲਾ ਪੁੱਤ ਮੇਰਾ, ਮੈਂ ਮਨ 'ਚ ਕਿਹਾ। ਆਪਣੇ ਮੂੰਹ ਨੂੰ ਹੱਥ ਲਾ ਕੇ ਇਸ਼ਾਰਾ ਨਾਲ ਉਹਤੋਂ ਖਾਣੇ ਬਾਰੇ ਪੁੱਛਿਆ। ਹੋਰ ਪਤਾ ਨਹੀਂ ਕਿੰਨੇ ਕੁ ਉਹਤੋਂ ਇਹ ਪੁੱਛ ਗਏ ਹੋਣਗੇ। ਉਹ ਠੀਕ ਹੋ ਕੇ ਬੈਠ ਗਿਆ ਅਤੇ ਨਾਂਹ ਵਿੱਚ ਸਿਰ ਹਿਲਾਉਣ ਲੱਗਾ। ਫਿਰ ਅਸਮਾਨ ਵੱਲ ਹੱਥ ਕਰਕੇ ਕੁਝ ਕਿਹਾ, ਸ਼ਾਇਦ ਹੀ ਉੱਪਰ ਵਾਲਾ ਜਾਣੇ, ਜਾਂ ਕਿਹਾ ਜਦੋਂ ਉੱਪਰ ਵਾਲੇ ਭੇਜਣਗੇ। ਗਾਰਡ ਕੋਲੋਂ ਮੈਂ ਉਹਨਾਂ ਕਮਰਿਆਂ ਕੋਲ ਗਿਆ ਜਿੱਥੇ ਅਸੀਂ ਰਹਿ ਰਹੇ ਸਾਂ। ਬਰਾਂਡੇ ਵਿੱਚ ਪਿਸ਼ਾਬ ਵਾਲੀ ਬਾਲਟੀ ਚੁੱਕੀ ਬਾਹਰ ਨਿਕਲ ਗਿਆ। ਗਾਰਡ ਨੇ ਸੋਚਿਆ ਹੋਵੇਗਾ ਕਿ ਬਾਲਟੀ ਬਾਹਰ ਡੋਲਣ ਜਾ ਰਿਹਾ ਸੀ, ਨਹੀਂ ਤਾਂ ਉੱਥੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਸੀ। ਬਾਹਰ ਲਿਜਾ ਕੇ ਪਿਸ਼ਾਬ ਡੋਲ ਦਿੱਤਾ, ਬਾਲਟੀ ਨੂੰ ਬਰਫ਼ ਨਾਲ ਚੰਗੀ ਤਰ੍ਹਾਂ ਮਾਂਜਿਆ, ਫਿਰ ਸਾਫ਼ ਜਿਹੀ ਬਰਫ਼ ਨਾਲ ਬਾਲਟੀ ਭਰ ਲਈ। ਬਰਫ਼ ਨਾਲ ਭਰੀ ਬਾਲਟੀ ਅੰਦਰ ਲੈ ਗਿਆ। ਕੀਆ ਦਾ ਰੌਲਾ ਸਾਡੇ ਕਮਰੇ 'ਚ ਪੈ ਗਿਆ। ਜਦੋਂ ਉਹਨਾਂ ਨੇ ਪਿਸ਼ਾਬ ਵਾਲੀ ਬਾਲਟੀ ਪਹਿਚਾਣ ਲਈ, ਘਿਰਨਾ ਨਾਲ ਦੇਖਣ ਲੱਗੇ। ਕੋਈ ਵੀ ਖਾਣ ਨੂੰ ਤਿਆਰ ਨਹੀਂ ਸੀ। ਮਿੱਤਰਾਂ ਦੀ ਲੂਣ ਦੀ ਡਲੀ ਨਹੀਂ ਤੂੰ ਮਿਸ਼ਰੀ ਬਰਾਬਰ ਜਾਣੀ, ਕਹਿੰਦਿਆਂ ਸੁੱਖੇ ਨੇ ਬਰਫ਼ ਦੀ ਮੁੱਠ ਭਰ ਲਈ। ਖਾਣ ਲੱਗਿਆ ਅਤੇ ਬੋਲਿਆ, ਉਹ ਬੜੀ ਸਵਾਦ ਆ ਬਈ, ਸਾਰੇ ਬਾਰੋ ਬਾਰੀ ਹੱਥ ਵਧਾਈ ਜਾਣ ਅਤੇ ਬਰਫ਼ ਖਾਈ ਜਾਣ, ਮੈਨੂੰ ਵੀ ਦੇ ਦਿਓ। ਮੈਨੂੰ ਨਹੀਂ ਮਿਲੀ ਤਾਂ ਰੌਲਾ ਪੈ ਗਿਆ। ਕਮਰਿਆਂ ਅੰਦਰ ਤਾਂ ਆਦਮੀਆਂ ਦੀ ਨਿੱਘ ਸੀ, ਜਦੋਂ ਮੈਂ ਬਾਹਰ ਬਰਫ਼ ਲੈ ਕੇ ਆਇਆ ਤਾਂ ਬੁਰੀ ਤਰ੍ਹਾਂ ਕਾਂਬਾ ਛਿੜ ਗਿਆ ਸੀ। ਹੋਰ ਕਿਸੇ ਨੇ ਬਾਹਰ ਜਾ ਕੇ ਬਰਫ਼ ਲਿਆਉਣ ਦੀ ਹਿੰਮਤ ਨਾ ਕੀਤੀ। ਕੁਝ ਸਮੇਂ ਬਾਅਦ ਬਾਲਟੀ ਉਸੇ ਖੂੰਜੇ ਪਿਸ਼ਾਬ ਕਰਨ ਲਈ ਰੱਖ ਦਿੱਤੀ। ਭੁੱਖੀਆਂ ਅੰਦਰਾਂ ਤੜਫਦੀਆਂ ਰਹੀਆਂ। ਜਦੋਂ ਇੰਡੀਆ ਤੋਂ ਮਨਜੀਤ ਦੇ ਘਰੋਂ ਇੱਧਰ ਨੂੰ ਤੁਰੇ ਸਾਂ, ਮਨਜੀਤ ਦੀ ਮੰਮੀ ਚਾਚੀ ਹਰਪਾਲ ਨੇ ਚੁੰਨੀ ਦੇ ਲਾੜ ਨਾਲ ਅੱਖਾਂ ਸਾਫ਼ ਕਰਦਿਆਂ ਕਿਹਾ ਸੀ, ਫੋਨ ਕਰਕੇ ਸੁੱਖ ਸਾਂ ਦੱਸਦੇ ਰਹੋ, ਨਹੀਂ ਮੇਰੀਆਂ ਆਂਦਰਾਂ ਤੜਫਣਗੀਆਂ। ਜਿਵੇਂ ਸਾਡੀਆਂ ਆਂਦਰਾਂ ਭੁੱਖ ਨਾਲ ਤੜਫ ਰਹੀਆਂ ਨੇ, ਉਸੇ ਤਰ੍ਹਾਂ ਚਾਚੀ ਦੀਆਂ ਮੇਰੀਆਂ ਅੱਖਾਂ 'ਚ ਅੱਥਰੂ ਵਗ ਤੁਰੇ। ਮੈਂ ਸਭ ਤੋਂ ਲੁਕਾ ਕੇ ਸਾਫ਼ ਕਰ ਲਏ। ਬਰਫ਼ ਖਾ ਕੇ ਸੁੱਖਾ ਵਰਿਆਮ ਨੂੰ ਮਸ਼ਕਰੀਆਂ ਕਰਨ ਲੱਗਾ, ਜੇ ਰੱਬ ਬੜਾ ਬੇਅੰਤ ਆ ਤਾਂ ਬਾਬਾ ਤੂੰ ਇਸ ਉਮਰੇ ਕਿਹੜੇ ਦੁੱਖਾਂ ਦਾ ਮਾਰਿਆ ਖੱਟੀ ਖੱਟਣ ਤੁਰ ਪਿਆ। ਵਰਿਆਮ ਬੋਲਿਆ, ਕੰਮ ਕਰਨ ਦੀ ਕੋਈ ਉਮਰ ਨਹੀਂ ਹੁੰਦੀ, ਆਪਣੇ ਪੰਜਾਬੀ ਕੰਮ ਛੱਡ ਗਏ, ਨਾਲੇ ਪੰਜਾਬ 'ਚ ਕੰਮ ਦੀ ਕਦਰ ਨਹੀਂ। ਬਥੇਰਾ ਭੱਠਾ ਝੋਕ ਕੇ ਦੇਖਿਆ, ਦੋ ਡੰਗ ਦੀ ਰੋਟੀ ਚੱਲਦੀ ਹੈ, ਦੋ ਕੁੜੀਆਂ ਅਤੇ ਮੁੰਡਾ ਬਰਾਬਰ ਦਾ ਹੋ ਗਏ। ਹੁਣ ਸੋਚਿਆ ਕੁੜੀਆਂ ਦੇ ਵਿਆਹ ਅਤੇ ਮੁੰਡੇ ਨੂੰ ਸੈੱਟ ਕਰਨ ਜੋਗੇ ਪੈਸੇ ਬਾਹਰੋਂ ਬਣਾ ਲਿਆਵਾਂ। ਕੁਛ ਜ਼ਮੀਨ ਵੇਚੀ ਆ, ਕੁਝ ਪੈਸੇ ਰਿਸ਼ਤੇਦਾਰਾਂ ਤੋਂ ਫੜੇ ਨੇ, ਤਾਂ ਏਜੰਟ ਦਾ ਢਿੱਡ ਭਰਿਆ। ਪਹਿਲਾਂ ਰਿਸ਼ਤੇਦਾਰਾਂ ਦਾ ਲਾਹੂੰ, ਫਿਰ ਘਰ ਭੇਜੂ। ਬਰਿਆਮ ਇਸ ਤਰ੍ਹਾਂ ਕਹਿ ਰਿਹਾ ਸੀ ਜਿਵੇਂ ਉੱਥੇ ਜਾ ਕੇ ਤੰਗਲੀ ਨਾਲ ਇਕੱਠੇ ਕਰਕੇ ਭੇਜਣੇ ਹੋਣ। ਬਾਬਾ ਤੂੰ ਆਪਣੇ ਮੁੰਡੇ ਨੂੰ ਭੇਜ ਦਿੰਦਾ, ਤੈਨੂੰ ਕੀ ਲੋੜ ਸੀ ਇਸ ਉਮਰੇ। ਮੈਨੂੰ ਬਰਿਆਮ ਨਾਲ ਹਮਦਰਦੀ ਜਾਗ ਪਈ। ਮੁੰਡੇ ਦੀ ਲੱਤ ਨੂੰ ਪੋਲੀਓ ਆ ਕਹਿ ਕੇ ਬਰਿਆਮ ਨੇ ਹੌਂਕਾ ਲਿਆ, ਬਈ ਤੁਸੀਂ ਮੈਨੂੰ ਬਾਬਾ ਕਹਿ ਕੇ ਬੁੜਾ ਨਾ ਕਰੀ ਜਾਓ, ਇਹ ਤਾਂ ਕਬੀਲਦਾਰੀ ਨੇ ਚਿੱਟੇ ਕਰਤੇ, ਮੈਂ ਅਜੇ ਥੋਥੋਂ ਸਭ ਤੋਂ ਵੱਧ ਕੰਮ ਕਰ ਸਕਦਾ। ਬਰਿਆਮ ਹੱਸਣ ਲੱਗਾ, ਸੁੱਖਾ ਗਿੱਚੀ ਖੁਰਕਦਾ ਗਾਉਣ ਲੱਗਿਆ,
ਸਿਖਰ ਦੁਪਹਿਰੇ ਨੂੰ ਦੁਪਹਿਰਾ ਕੱਟਣੇ ਨੂੰ ਦੱਸ ਕਿਹੋ ਜਿਹੀਆਂ ਬੁਲਾਵਾਂ ਨੇ ਬੁਲਾ ਲਈਆਂ। ਇਹਨਾਂ ਦੇ ਤਾਂ ਚੱਟੇ ਹੁੰਦੇ ਦਰਖਤ ਵੀ ਨਾ ਹਰੇ ਨੀ ਤੈਂ ਹੱਥਾਂ ਦੀਆਂ ਤਲੀਆਂ ਚਟਾ ਲਈਆਂ। ਇਹ ਏਜੰਟ ਬੁਲਾਵਾਂ ਨੇ ਯਾਰ ਐਵੇਂ ਇਹਨਾਂ ਨੂੰ ਹੱਥਾਂ ਦੀਆਂ ਤਲੀਆਂ ਚਟਾ ਲਈਆਂ। ਫਿਰ ਉੱਥੇ ਏਜੰਟਾਂ ਨੂੰ ਗਾਲਾਂ ਕੱਢਣ ਦਾ ਦੌਰ ਚੱਲ ਪਿਆ ਪਰ ਉੱਥੇ ਏਜੰਟਾਂ ਨੂੰ ਗਾਲਾਂ ਕੱਢਣ ਦਾ ਦੌਰ ਚੱਲ ਪਿਆ। ਮੈਂ ਦੋਵਾਂ ਕਮਰਿਆਂ 'ਚ ਨਿਗਾਹ ਮਾਰ ਕੇ ਸੋਚਿਆ ਬੰਦਾ ਹਰ ਥਾਂ ਆਪਣੀ ਸੋਚ ਦੇ ਬੰਦੇ ਲੱਭ ਲੈਂਦਾ। ਜਿਸ ਦਿਨ ਅਸੀਂ ਆਏ ਸਾਂ ਇੱਕੋ ਲੱਗਦੇ ਸੀ, ਹੁਣ ਜਿਸ ਦੀ ਜਿਸ ਨਾਲ ਅਕਲ ਰਲਦੀ ਸੀ ਆੜੀ ਬਣਾ ਲਿਆ ਸੀ। ਹੰਸਾਂ ਨਾਲ ਹੰਸ ਉੱਡਦੇ ਨੇ, ਬਗਲਿਆਂ ਨਾਲ ਬਗਲੇ। ਮੈਂ ਸਿੱਟਾ ਕੱਢਿਆ, ਭੇਡਾਂ ਢੋਣ ਵਾਲੀ ਗੱਡੀ ਆ ਗਈ। ਅਸੀਂ ਸੋਚ ਰਹੇ ਸਾਂ ਇਸ ਵਾਰ ਸਾਡੇ ਵਰਗੇ ਭੇਡ ਚਾਲੀਏ ਹੋਣਗੇ, ਉਹ ਰਹਿਣਗੇ ਕਿੱਥੇ। ਕਮਰਿਆਂ 'ਚ ਤਾਂ ਤਿਲ ਸੁੱਟਣ ਲਈ ਵੀ ਥਾਂ ਨਹੀਂ ਸੀ, ਸਾਰੇ ਭੁੱਖ ਨਾਲ ਤੜਫ ਰਹੇ ਸਾਂ। ਹੱਥਾਂ 'ਤੇ ਦੰਦੀਆਂ ਵੱਢ ਰਹੇ ਸਾਂ ਕਿ ਡੌਂਕਰ ਨੂੰ ਆਉਂਦੇ ਨੂੰ ਹੀ ਢਾ ਲੈਣਾ ਹੈ, ਉਹਤੋਂ ਗੱਡੀ ਖੋਹ ਕੇ ਖਾਣ ਪੀਣ ਲਈ ਕੁਝ ਨਾ ਕੁਝ ਲਿਆਵਾਂਗੇ। ਪਰ ਮੈਂ ਇਸ ਵਾਰ ਗੱਡੀ 'ਚ ਬੰਦੇ ਨਹੀਂ ਸਨ, ਖਾਣ ਪੀਣ ਦਾ ਸਮਾਨ ਸੀ, ਚੌਲ ਦਲੀਆ ਪਾਣੀ ਅਤੇ ਗੇਲਣ ਸਨ। ਡੌਂਕਰ ਨੇ ਸਫਾਈ ਦਿੱਤੀ, ਅਸੀਂ ਤੁਹਾਨੂੰ ਅੱਗੇ ਲੈ ਜਾਣਾ ਸੀ, ਉੱਥੇ ਪੁਲਿਸ ਦੀ ਰੇਡ ਪੈ ਗਈ, ਸਾਡੇ ਬੰਦੇ ਫੜੇ ਗਏ, ਇਸ ਕਰਕੇ ਖਾਣ ਪੀਣ ਖਾਣਾ ਵੀ ਨਹੀਂ ਭੇਜ ਸਕੇ। ਅਸੀਂ ਤੁਹਾਨੂੰ ਕੱਲ੍ਹ ਪਰਸੋਂ ਅੱਗੇ ਲੈ ਕੇ ਜਾਵਾਂਗੇ। ਸਾਰੇ ਖਾਣੇ ਨੂੰ ਟੁੱਟ ਕੇ ਪੈ ਗਏ, ਰਾਤ ਨੂੰ ਫਰਸ਼ 'ਤੇ ਵਿਛੇ ਘਾਹ 'ਤੇ ਇਸ ਤਰ੍ਹਾਂ ਪੈ ਗਏ ਜਿਵੇਂ ਬੋਰੀਆਂ ਚਿਣੀਆਂ ਹੋਣ, ਪੂਰੀ ਤਰ੍ਹਾਂ ਫਸ ਕੇ, ਜਿਸ ਦੀਆਂ ਲੱਤਾਂ ਇਕੱਠੀਆਂ ਹੁੰਦੀਆਂ ਇਕੱਠੀਆਂ ਰਹਿ ਜਾਂਦੀਆਂ। ਜੇ ਕਿਸੇ ਨੂੰ ਪਾਸਾ ਲੈਣਾ ਹੁੰਦਾ ਤਾਂ ਖੜ੍ਹਾ ਹੋ ਕੇ ਲੈਣਾ ਪੈਂਦਾ, ਉਦੋਂ ਬਚਦਾ ਥਾਂ ਵੀ ਰੁਕ ਜਾਂਦਾ। ਪਹਾੜਾਂ ਜਿੱਡੀਆਂ ਲੰਮੀਆਂ ਰਾਤਾਂ ਦੇ ਦਿਨ ਸਨ, ਮੁੱਕਣ 'ਚ ਨਾ ਆਉਂਦੇ। ਡੌਂਕਰਾਂ ਦੀ ਕੱਲ੍ਹ ਜਾਂ ਪਰਸੋਂ ਨਾ ਆਈ, ਸਾਡੇ ਵਿੱਚੋਂ ਹੀ ਬੰਦੇ ਲਾਂਗਰੀ ਦਾ ਕੰਮ ਕਰਨ ਲੱਗੇ। ਹੁਣ ਲੂਣ ਵਾਲੇ ਚੌਲ ਅਤੇ ਲੂਣ ਵਾਲਾ ਦਲੀਆ ਖਾਣ ਨੂੰ ਮਿਲ ਜਾਂਦਾ। ਦੁਖੀ ਤਾਂ ਸਾਰੇ ਹੀ ਸਨ ਪਰ ਬਰਿਆਮ ਆਪਣੇ ਦੁਖੜੇ ਰੋ ਰਿਹਾ ਸੀ। ਪਰਦਾ ਨਾ ਹੁੰਦਾ, ਸਾਲ ਭਰ ਇੱਥੇ ਲੂਣ ਵਾਲਾ ਦਲੀਆ ਚੌਲ ਖਿਲਾਉਣਗੇ। ਇਹ ਦਲੀਏ ਨੇ ਤਾਂ ਆਪਾਂ ਨੂੰ ਦਲੀਆ ਕਰਤਾ ਜਿੰਦਰ ਸਿਆਂ, ਆਪਾਂ ਪਿੱਛੇ ਵੀ ਦੇਖਣਾ ਘਰੇ ਜਵਾਕ ਨੇ ਆਪਣੇ। ਮੇਰਾ ਤਾਂ ਇੱਥੋਂ ਨਿਕਲਣ ਨੂੰ ਦਿਲ ਕਾਲਾ ਪੈਣ ਲੱਗਾ। ਕੋਈ ਨਾ ਬਾਬਾ, ਦਿਲ ਨਾ ਛੱਡ, ਮੈਂ ਹੌਂਸਲਾ ਦਿੱਤਾ ਸੀ। ਦਿਲ ਕਾਲਾ ਨਾ ਪਵੇ ਤਾਂ ਹੋਰ ਕੀ ਪਵੇ। ਪਹਿਲਾਂ ਇੰਡੀਆ ਵਾਲੇ ਏਜੰਟ ਨੇ ਹਫ਼ਤਾ ਖੰਡ ਕਰਦਿਆਂ ਸਾਲ ਲੰਘਾ ਦਿੱਤਾ, ਹੁਣ ਮਹੀਨੇ ਤੋਂ ਉੱਤੇ ਹੋ ਗਿਆ ਰਾਹਾਂ 'ਚ ਰੁਲਦਿਆਂ ਨੂੰ। ਕਦੋਂ ਜਾਵਾਂਗੇ, ਕਦੋਂ ਕਮਾਵਾਂਗੇ, ਕਦੋਂ ਪੈਸੇ ਘਰੇ ਭੇਜਾਂਗੇ। ਉਹ ਮੁੰਡਿਓ, ਤੁਸੀਂ ਕਰੋ ਕੋਈ ਹੀਲਾ, ਭੱਜੋ ਇਸ ਨਰਕ 'ਚੋਂ। ਕੋਈ ਨਾ, ਕਰਦਿਆਂ ਕੋਈ ਹੀਲਾ। ਮੈਂ ਉਹਦਾ ਦਿਲ ਖੜਾਉਣ ਨੂੰ ਹੱਥ ਫੜ ਲਿਆ। ਡੌਂਕਰਾਂ ਦਾ ਮੇਨ ਬੰਦਾ ਸਾਡੇ ਕੋਲ ਕੋਈ ਨਹੀਂ ਸੀ ਆਉਂਦਾ, ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਕੀ ਕੀਤਾ ਜਾਵੇ ਅਤੇ ਕੀ ਨਾ ਕੀਤਾ ਜਾਵੇ। ਜੋ ਬੰਦੇ ਸਾਡੇ ਕੋਲ ਆਉਂਦੇ ਸੀ ਉਹਨਾਂ ਨੂੰ ਸਾਡੀ ਭਾਸ਼ਾ ਸਮਝ ਨਹੀਂ ਸੀ ਲੱਗਦੀ, ਉਹ ਇੰਨੇ ਖੁੰਖਾਰ ਲੱਗਦੇ ਜਿਵੇਂ ਗੋਲੀ ਤੋਂ ਬਿਨਾਂ ਹੋਰ ਕੋਈ ਭਾਸ਼ਾ ਨਾ ਜਾਣਦੇ ਹੋਣ। ਸਾਨੂੰ ਬਾਅਦ 'ਚ ਪਤਾ ਲੱਗਾ ਇਹਨਾਂ ਦਾ ਅਸਲ ਕੰਮ ਤਾਂ ਨਸ਼ੀਲੇ ਪਦਾਰਥ ਦੀ ਸਮਗਲਿੰਗ ਸੀ, ਸਾਡੇ ਵਾਲਾ ਕੰਮ ਤਾਂ ਇਹ ਰੂੰਗੇ ਵਿੱਚ ਹੀ ਕਰਦੇ ਰਹੇ ਸਨ। ਮੇਰੇ ਮਨ 'ਚ ਜੋ ਘੰਟੀ ਵੱਜ ਕੇ ਚੰਗੇ ਮਾੜੇ ਬਾਰੇ ਦੱਸਦੀ ਹੁੰਦੀ ਸੀ ਉਹਨੂੰ ਪਤਾ ਨਹੀਂ ਕੀ ਹੋ ਗਿਆ ਸੀ। ਕਿੰਨੇ ਦਿਨ ਹੋ ਗਏ ਸਨ ਅਸੀਂ ਨਹਾਏ ਨਹੀਂ ਸਾਂ, ਸਰੀਰ 'ਤੇ ਖਾਜ ਜਿਹੀ ਹੋਈ ਜਾਂਦੀ, ਕਈਆਂ ਦੇ ਜੂਆਂ ਪੈ ਗਈਆਂ। ਸੁੱਖਾ ਖਾਜ ਕਰਦਾ ਗੀਤ ਗਾਉਂਦਾ ਰਹਿੰਦਾ, ਨਿੱਤ ਨਹਾਈ ਜਾਈਏ ਅਸੀਂ ਕਿਹੜਾ ਗੰਦੇ ਹਾਂ, ਇੱਕਣ ਵੀ ਚੰਗੇ ਹਾਂ, ਉੱਕਣ ਵੀ ਚੰਗੇ ਹਾਂ। ਬਰਿਆਮ ਬਹੁਤ ਬੇਚੈਨ ਸੀ, ਉਹ ਉੱਥੋਂ ਨਿਕਲਣ ਦੀਆਂ ਸਕੀਮਾਂ ਸਾਨੂੰ ਦੱਸਦਾ ਰਹਿੰਦਾ ਪਰ ਕਿਸੇ ਨੂੰ ਅੱਗੇ ਰਸਤਾ ਨਹੀਂ ਸੀ ਪਤਾ, ਇਸ ਲਈ ਉਹਦੀਆਂ ਸਕੀਮਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ। ਬਰਿਆਮ ਨੇ ਆਪਣੀ ਦਾੜ੍ਹੀ ਕੇਸ ਕਟਵਾ ਦਿੱਤੇ, ਇਗੜ ਦੁਗੜ ਕੱਟੇ ਵਾਲ ਦੇਖ ਕੇ ਸੁੱਖਾ ਹੱਸੀ ਜਾਵੇ, ਜਮਾਂ ਹੀ ਮੁੰਡਾ ਬਣ ਗਿਆ ਬਾਬਾ। ਬਰਿਆਮ ਹੋਰ ਉਦਾਸ ਹੋ ਗਿਆ। ਇੱਕ ਦਿਨ ਡੌਂਕਰ ਆਇਆ, ਇੱਥੇ ਦੀ ਪੁਲਿਸ ਬਹੁਤ ਗੰਦੀ ਆ, ਜਿਹੜਾ ਉਹਦੇ ਧੱਕੇ ਚੜ੍ਹ ਗਿਆ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ, ਉਹਨੇ ਸਾਨੂੰ ਹੋਰ ਡਰਾ ਦਿੱਤਾ। ਜਾਣ ਲੱਗਿਆ ਕਹਿਣ ਲੱਗਿਆ ਕੱਲ੍ਹ ਪਰਸੋਂ ਤੱਕ ਕਰਦੇ ਹਾਂ ਕੁਝ। ਸ਼ਾਮ ਨੂੰ ਪੈਣ ਲੱਗੇ ਬਰਿਆਮ ਨੇ ਮੈਨੂੰ ਕਹਿਣ ਲੱਗਾ ਇਹਨਾਂ ਦੀ ਕੱਲ੍ਹ ਪਰਸੋਂ ਨਹੀਂ ਮੁੱਕਣੀ, ਇੱਥੇ ਜ਼ਰਮਨ ਦੀ ਸਰਹੱਦ ਨੇੜੇ ਹੀ ਹੋਊ, ਰਾਤ ਨੂੰ ਲੰਘ ਚੱਲਦੇ ਹਾਂ। ਐਂ ਨਹੀਂ ਜਾ ਸਕਦੇ ਬਾਬਾ, ਆਪਾਂ ਨੂੰ ਹਰ ਹੋਰ ਰਾਹ ਨਹੀਂ ਪਤਾ। ਡੌਂਕਰ ਦੱਸ ਕੇ ਤਾਂ ਗਿਆ ਬਾਬਾ, ਇੱਥੇ ਦੀ ਪੁਲਿਸ ਬਹੁਤ ਮਾੜੀ ਆ, ਪਹਿਲਾਂ ਹੀ ਕਸੂਤੇ ਫਸੇ ਹਾਂ। ਉਹ ਮੈਨੂੰ ਸਮਝਾਉਣ ਲੱਗਾ ਸੀ ਪਰ ਮੇਰੀਆਂ ਗੱਲਾਂ ਵੱਲ ਧਿਆਨ ਨਹੀਂ ਸੀ ਦੇ ਰਿਹਾ। ਰਾਤ ਨੂੰ ਮੁਰਗੀਖਾਨੇ 'ਚ ਕੁਰਬਲ ਹੋਣ ਲੱਗੀ ਸੀ, ਜਦੋਂ ਸਾਰੇ ਸੌਂ ਗਏ ਸਨ ਕਿਸੇ ਨੇ ਕੋਠੇ ਤੋਂ ਲਮਕ ਕੇ ਛਾਲ ਮਾਰ ਦਿੱਤੀ।
ਉਹ ਵਾਪਸ ਆ ਜਾ, ਕੋਈ ਹਨੇਰੇ ਨੂੰ ਆਵਾਜ਼ਾਂ ਮਾਰ ਰਿਹਾ ਸੀ, ਤੂੰ ਤਾਂ ਸਾਰਿਆਂ ਮਾਰਨਾ ਹੀ ਆ, ਡੌਂਕਰ ਸਾਰਿਆਂ ਨੂੰ ਮਾਰ ਦਊ, ਕੋਈ ਉੱਚੀ ਆਵਾਜ਼ ਹਾਕਾਂ ਮਾਰ ਰਿਹਾ ਸੀ, ਕਿਸੇ ਨੂੰ ਪਤਾ ਹੀ ਨਾ ਲੱਗ ਰਿਹਾ ਸੀ ਕੌਣ ਭੱਜ ਰਿਹਾ। ਮੈਂ ਦੇਖਿਆ ਸਾਡੇ ਕੋਲ ਬਰਿਆਮ ਨਹੀਂ ਸੀ, ਕੋਠਿਆਂ ਤੋਂ ਪਿਛਵਾੜਿਓਂ ਕਿਸੇ ਦੇ ਕਰਹਾਉਣ ਦੀ ਆਵਾਜ਼ ਆ ਰਹੀ ਸੀ। ਅਸੀਂ ਬੈਟਰੀ ਦੀ ਰੌਸ਼ਨੀ 'ਚ ਦੇਖਿਆ ਬਰਿਆਮ ਲੈਟਰਿਨ ਵਾਲੀ ਖੂਹੀ 'ਚ ਲਮਕਿਆ ਹੋਇਆ ਸੀ, ਉਹ ਗਲਤ ਥਾਂ 'ਤੇ ਛਾਲ ਮਾਰ ਬੈਠਾ ਸੀ। ਕੁਦਰਤੀ ਉਹਦਾ ਹੱਥ ਖੂਹੀ ਦੀ ਪੱਕੀ ਕੰਧੜੀ ਨੂੰ ਪੈ ਗਿਆ ਸੀ, ਨਹੀਂ ਉਹਦਾ ਤਾਂ ਨਿਸ਼ਾਨ ਮਿਟ ਜਾਣਾ ਸੀ। ਗੈਲਾਂ 'ਚੋਂ ਪੀਣ ਵਾਲੇ ਪਾਣੀ ਨਾਲ ਬਰਿਆਮ ਨੂੰ ਨਹਾਇਆ, ਚੁੱਲ੍ਹੇ 'ਚ ਅੱਗ ਬਾਲ ਕੇ ਉਹਨੂੰ ਸਿਕਾਇਆ। ਉਹ ਕੰਬੀ ਜਾ ਰਿਹਾ ਸੀ, ਉਹਦੀ ਲੱਤ 'ਚੋਂ ਖੂਨ ਵਗੀ ਜਾ ਰਿਹਾ ਸੀ। ਉਹ ਸਾਰੇ ਫਿਰ ਸਾਰੇ ਪੈ ਗਏ ਬਰਿਆਮ ਨੂੰ ਕੋਲ ਪਏ ਨੂੰ ਨੀਂਦ ਨਾ ਆਵੇ, ਉਹ ਦਰਦ ਨਾਲ ਕਰਾਹ ਰਿਹਾ ਸੀ। ਰੋਹੀ ਵੀ ਆਵਾਨ 'ਚ ਬੈਠੇ ਸਾਂ, ਨਾ ਉੱਥੇ ਕੋਈ ਦਵਾਈ ਨਾ ਡਾਕਟਰ। ਮੈਂ ਉਹਦੀ ਪਗੜੀ ਪਾੜ ਕੇ ਬਣਾ ਕੇ ਲੱਤ 'ਤੇ ਬੰਨ੍ਹੀ ਆ। ਸਵੇਰੇ ਦੇਖਿਆ ਬਰਿਆਮ ਦੀ ਲੱਤ ਸੁੱਜ ਕੇ ਭੜੋਲਾ ਹੋ ਗਈ ਸੀ, ਸ਼ਾਇਦ ਉਹ ਟੁੱਟ ਗਈ ਸੀ। ਉਹਨੂੰ ਬਹੁਤ ਬੁਖਾਰ ਸੀ, ਠੰਡ ਲੱਗ ਜਾਣ ਕਰਕੇ ਉਹਦੀ ਛਾਤੀ ਘਰ ਘਰ ਕਰ ਰਹੀ ਸੀ। ਉਹ ਬੇਹੋਸ਼ੀ ਜਿਹੀ 'ਚ ਬੁੜਬੜਾਈ ਜਾ ਰਿਹਾ ਸੀ, ਜਿਸ ਦੀ ਬਹੁਤ ਸਮਝ ਹੀ ਨਹੀਂ ਸੀ ਲੱਗਦੀ। ਮੈਨੂੰ ਲੱਗ ਰਿਹਾ ਸੀ ਜਿਵੇਂ ਕਹਿ ਰਿਹਾ ਹੋਵੇ, ਸਾਰੇ ਰੋਣੇ ਧੋਣੇ ਧੋ ਦੂੰ, ਕੁੜੀਆਂ ਦੇ ਚੰਗੇ ਥਾਂ ਵਿਆਹ ਕਰੂੰ, ਮੁੰਡੇ ਨੂੰ ਸੈੱਟ ਕਰੂੰ, ਸਾਰੇ ਰੋਣੇ ਧੋਣੇ। ਮੈਨੂੰ ਲੱਗਦਾ ਸ਼ਾਇਦ ਉਹਦੇ ਸਿਰ 'ਚ ਵੀ ਸੱਟ ਲੱਗੀ ਹੋਵੇ। ਦੂਜੇ ਦਿਨ ਜਦੋਂ ਭੇਡਾਂ ਢੋਣ ਵਾਲੀ ਗੱਡੀ ਦਲੀਆ ਚੌਲ ਲੈ ਕੇ ਆਈ ਤਾਂ ਸਾਡੇ ਬਹੁਤ ਜ਼ਿਆਦਾ ਕਹਿਣ 'ਤੇ ਬਰਿਆਮ ਨੂੰ ਡਾਕਟਰ ਕੋਲ ਲੈ ਜਾਣ ਲਈ ਮੰਨ ਗਏ। ਮੈਂ ਅਤੇ ਮਨਜੀਤ ਨਾਲ ਜਾਣਾ ਚਾਹੁੰਦੇ ਸੀ, ਪਰ ਉਹ ਸਾਨੂੰ ਨਹੀਂ ਲੈ ਕੇ ਗਏ। ਅੱਜ ਰਸਤਾ ਸਾਫ਼ ਹੈ, ਤੁਹਾਡੇ ਗਰੁੱਪ ਨੇ ਅੱਗੇ ਜਾਣਾ, ਤੁਸੀਂ ਇਹਦਾ ਫਿਕਰ ਨਾ ਕਰੋ, ਇਹ ਸਾਡੀ ਜ਼ਿੰਮੇਵਾਰੀ ਹੈ, ਇਹ ਅਗਲੇ ਗਰੁੱਪ 'ਚ ਆ ਜਾਵੇਗਾ। ਸੁੱਖਾ ਡਰਿਆ ਹੋਇਆ ਬਾਹਰੋਂ ਸਾਡੇ ਕੋਲੋਂ ਆਇਆ, ਕਹਿਣ ਲੱਗਾ, ਉਹਨੇ ਗੋਲੀ ਚੱਲਣ ਦੀ ਆਵਾਜ਼ ਸੁਣੀ ਸੀ। ਜਦਰ ਨੂੰ ਭੇਡਾਂ ਢੋਲ ਵਾਣੀ ਬਹਿਣ ਗਈ ਸੀ, ਉੱਧਰ ਨੂੰ ਦੇਖਦਾ ਉਦਾਸ ਸੁਰ 'ਚ ਬੋਲਿਆ, ਕੀ ਦੱਸਾਂ ਤੈਨੂੰ ਯਾਰ ਫਰੀਦਾ, ਰੋਟੀ ਬੰਦਾ ਖਾ ਜਾਂਦੀ ਹੈ। ਉਹਦੀਆਂ ਅੱਖਾਂ ਦਿਆਂ ਕੋਇਆਂ 'ਚ ਪਾਣੀ ਸਿਮ ਰਿਹਾ ਸੀ। ਦੋਸਤੋ, ਇਹ ਨਾਵਲ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਇਹਦੇ ਬਾਰੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਅਗਲੀ ਵਾਰ ਕਾਂਡ ਨੰਬਰ 5 ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੌਹਾਨ ਇੰਟਰਟੇਨਮੈਂਟ, ਤੁਹਾਡਾ ਆਪਣਾ ਤੁਹਾਡੇ ਲਈ।